ਨਗਰ ਕੌਂਸਲ ਨਾਭਾ ਦੇ ਪ੍ਰਧਾਨ ਤੇ ਸਮੂਹ ਕੌਂਸਲਰਾਂ ਦੀ ਟਰਮ ਅਗਲੀ 23 ਮਾਰਚ ਤੋਂ ਸਮਾਪਤ ਹੋ ਰਹੀ ਹੈ। ਇਸ ਨੂੰ ਲੈ ਕੇ ਕੌਂਸਲ ਦਫ਼ਤਰ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ। ਇਸ ਦੌਰਾਨ ਕੌਂਸਲ ਪ੍ਰਧਾਨ ਰਜਨੀਸ਼ ਮਿੱਤਲ ਅਤੇ ਬਾਕੀ ਕੌਂਸਲਰਾਂ ਨੇ ਸ਼ਹਿਰ ਵਿੱਚ ਕਰਵਾਏ ਵਿਕਾਸ ਕਾਰਜਾਂ ਸੰਬੰਧੀ ਰਿਪੋਰਟ ਕਾਰਡ ਪੇਸ਼ ਕੀਤਾ ਅਤੇ ਮੰਤਰੀ ਧਰਮਸੋਤ ਦਾ ਵਿਕਾਸ ਕਾਰਜਾਂ ਲਈ ਘੰਟਾ ਜਾਰੀ ਕਰਨ ਦੇ ਧੰਨਵਾਦ ਕੀਤਾ ਅਤੇ ਸਮਾਗਮ ਦੌਰਾਨ ਸ਼ਹਿਰ ਵਾਸੀਆਂ ਨੂੰ ਕੋਰੋਨਾ ਵਾਇਰਸ ਤੋਂ ਸਾਵਧਾਨ ਰਹਿਣ ਲਈ ਜਾਗਰੂਕ ਕੀਤਾ ਗਿਆ। ਇਸ ਦੌਰਾਨ ਮੰਤਰੀ ਧਰਮਸੋਤ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਭਾਵੇਂ 23 ਮਾਰਚ ਤੋਂ ਕੌਂਸਲ ਦੀ ਟਰਮ ਖਤਮ ਹੋ ਰਹੀ ਹੈ, ਪਰ ਕੌਂਸਲਰ ਉਹਨਾਂ ਨਾਲ ਫੋਨ ਤੇ ਸੰਪਰਕ ਕਰੇ, ਉਹ ਵਿਕਾਸ ਕਾਰਜ ਅੱਗੇ ਲਗਾਤਾਰ ਜਾਰੀ ਰੱਖਣਗੇ। ਇਸ ਦੌਰਾਨ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਕਿਹਾ ਕਿ ਨਗਰ ਕੌਂਸਲ ਦੀ ਟਰਮ ਸਮਾਪਤ ਹੋ ਰਹੀ ਹੈ, ਉਹ ਸਮੂਹ ਕੌਂਸਲਰਾਂ ਅਤੇ ਅਧਿਕਾਰੀਆਂ ਦੇ ਧੰਨਵਾਦੀ ਹਨ, ਜਿਨ੍ਹਾਂ ਦਿਨ ਰਾਤ ਵਿਕਾਸ ਕਾਰਜਾਂ ਵਿੱਚ ਸਹਿਯੋਗ ਦਿੱਤਾ। ਨਾਲ ਹੀ ਕਿਹਾ ਕਿ ਪੋਲੀਟੀਕਲ ਵਿਅਕਤੀ ਕਦੇ ਸੇਵਾ ਮੁਕਤ ਨਹੀਂ ਹੁੰਦਾ, ਸਾਰੇ ਕੌਂਸਲਰ ਅੱਗੇ ਵੀ ਵਿਕਾਸ ਕਾਰਜਾਂ ਲਈ ਯਤਨਸ਼ੀਲ ਰਹਿਣ। ਕੋਰੋਨਾ ਵਾਇਰਸ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕਿਹਾ ਕਿ ਬਿਨਾਂ ਖਾਸ ਵਜ੍ਹਾ ਦੇ ਬਾਹਰ ਨਾ ਨਿਕਲਿਆ ਜਾਵੇ ਅਤੇ ਨਾ ਹੀ ਜ਼ਿਆਦਾ ਮੁਲਾਕਾਤ ਕੀਤੀ ਜਾਵੇ। ਨਗਰ ਕੌਂਸਲ ਦੀ 23 ਤਰੀਕ ਨੂੰ ਮਿਆਦ ਖਤਮ ਹੋਣ ਜਾ ਰਹੀ ਹੈ। ਨਗਰ ਕੌਂਸਲ ਵੱਲੋਂ ਸਾਰੇ MC ਸਭਾ ਪ੍ਰਧਾਨ ਜੀ ਨੇ ਸਾਰਿਆਂ ਨੇ ਰਲ ਕੇ ਅੱਜ ਫੰਕਸ਼ਨ ਕੀਤਾ, ਜੋ 5 ਸਾਲ ਦੇ ਇਹਨਾਂ ਦੇ ਕੰਮ ਨੇ, ਸ਼ਲਾਘਾਯੋਗ ਨੇ, ਔਰ ਮੈਨੂੰ ਬੁਲਾ ਕੇ ਇੱਥੇ ਸਾਰਿਆਂ ਦੇ ਦਰਸ਼ਨ ਕਰਵਾਏ ਗਏ ਨੇ, ਔਰ ਮੈਂ ਧੰਨਵਾਦੀ ਵੀ ਹਾਂ ਸਾਰੇ MC ਸਾਹਿਬਾਨ ਦਾ, ਪ੍ਰਧਾਨ ਜੀ ਦਾ, ਔਰ ਸਾਰੇ ਸਟਾਫ ਦਾ, ਜਿਨ੍ਹਾਂ ਨੇ ਦਿਨ ਰਾਤ ਕਰਕੇ ਡਿਵੈਲਪਮੈਂਟ ਨੂੰ ਲੱਗੇ ਰਹੇ ਨੇ, ਔਰ ਅੱਗੋਂ ਤੋਂ ਵੀ ਆਸ ਕਰਦਾ ਕਿ ਫਿਰ ਵੀ ਅਗਾਏ ਗਏ ਸਾਰੇ ਜਿਹੜੇ MC ਸਾਹਿਬਾਨ ਨੇ, ਰਿਟਾਇਰ ਨਹੀਂ ਹੋਏ, ਪੋਲੀਟੀਕਲ ਬੰਦਾ ਕਦੇ ਰਿਟਾਇਰ ਨਹੀਂ ਹੋਇਆ, ਅੱਗੇ ਨੂੰ ਵੀ ਕੰਮ ਸਾਰੇ ਦੱਸਦੇ ਰਹਿਣਗੇ, ਤਾਂ ਕਿ ਨਾਭੇ ਸ਼ਹਿਰ ਦੀ ਅਸੀਂ ਨੁਹਾਰ ਜੋ ਸੋਚਿਆ ਹੋਇਆ, ਮਹਾਰਾਜਾ ਹੀਰਾ ਸਿੰਘ ਦਾ ਸ਼ਹਿਰ ਹੈ ਨਾਭਾ, ਇਹਨੂੰ ਬਹੁਤ ਵਧੀਆ ਔਰ ਅੱਛਾ ਸਾਫ਼ ਸੁਥਰਾ ਬਣਾ ਸਕੀ ਕਹੋ, ਕਿਉਂਕਿ ਤੁਹਾਡੇ ਸਾਥ ਬਿਨਾਂ ਜਿਹੜੇ ਪ੍ਰੈਸ ਮੀਡੀਆ ਹੈ, ਇਹਨਾਂ ਨੇ ਸਾਥ ਦੇਣਾ ਸਰਕਾਰ ਦਾ, ਸਰਕਾਰ ਇਕੱਲੀ ਕੁਛ ਨਹੀਂ ਕਰ ਸਕਦੀ, ਭੀੜ 'ਚ ਨਾ ਜਾਓ, ਬਿਨਾਂ ਮਤਲਬ ਤੋਂ ਕਿਸੇ ਦੇ ਘਰੇ ਨਾ ਜਾਓ, ਔਰ ਜੇ ਕੋਈ ਕੰਮ ਵੀ ਆ ਟੈਲੀਫੋਨ 'ਤੇ ਕਹਿ ਦਿਓ, ਮੈਂ ਵੀ ਕਹਿੰਦਾ ਜੇ ਕੋਈ ਕੰਮ ਹੈ ਮੈਨੂੰ ਟੈਲੀਫੋਨ 'ਤੇ ਦੱਸੋ, ਮੈਂ ਅੱਗੇ ਅਫਸਰ ਨੂੰ ਕਹਿ ਦਿੰਦਾ। ਨਗਰ ਕੌਂਸਲ ਨਾਭਾ ਵਿੱਚ 5 ਸਾਲ ਦਾ ਕਾਰਜਕਾਲ ਪੂਰੇ ਹੋਣ 'ਤੇ ਮੈਂ ਧੰਨਵਾਦੀ ਹਾਂ ਸਾਡੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਕੈਬਨਿਟ ਮੰਤਰੀ ਪੰਜਾਬ, ਜੋ ਵਿਸ਼ੇਸ਼ ਤੌਰ 'ਤੇ ਪਹੁੰਚੇ ਹੈ। ਸਾਨੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਵੀ ਰੱਖਿਆ, ਪਰ ਮੰਤਰੀ ਸਾਹਿਬ ਦੀ ਹਦਾਇਤਾਂ ਮੁਤਾਬਕ ਉਹਨੂੰ ਗੁਰੂ ਘਰ ਹੀ ਕਰ ਦਿੱਤਾ, ਕਿਉਂਕਿ ਕਰੋਨਾ ਕਰਕੇ ਸਾਹਿਬ ਕਹਿੰਦੇ ਇੱਥੇ ਇਕੱਠ ਕੋਈ ਨਹੀਂ ਕਰਨਾ ਹੈਗਾ। ਸੋ ਅੱਜ ਅਸੀਂ ਸਾਰੇ ਸ਼ਹਿਰ ਪ੍ਰਤੀ ਜੋ ਸਾਡੇ 'ਚ ਵਿਸ਼ਵਾਸ ਰੱਖਿਆ ਸੀ, ਸਾਡੇ ਸਾਰੇ ਕੌਂਸਲ ਸਾਹਿਬਾਨਾਂ ਨੇ ਗੁਰੂ ਦਾ ਸ਼ੁਕਰਾਨਾ ਸੀ, ਗੁਰੂ ਘਰ ਜਾ ਕੇ ਕਰਕੇ ਆਵਾਂਗੇ, ਅਤੇ ਮੰਤਰੀ ਸਾਹਿਬ ਦਾ ਦਿਲ ਦੀਆਂ ਤਹਿ ਕਰਾਈਆਂ। ਆਵਾਜ਼ ਕੌਮ ਟੀਵੀ ਲਈ ਨਾਭਾ ਤੋਂ ਤਰਨ ਮਹਿਤਾ ਦੀ ਰਿਪੋਰਟ।